सारा जड़ा तुसी वातावरण वेख रहे हो आकाश वेखे बड़ा टाइम हो गया मैनू तो आकाश की एक दमेल होंगी है जो असं भजते रहने उन्होंने वाल जिमें एक मिर्ग तिरछना होंगी इस तरह की सानू जो छोटे होंगे असी उदो सूंदा कि आकाश इतने डिग पिया इतने जाके असी रब न हाथ ला सकते हैं पर उस तरह की जिहड़ी आ हर थां दी थाह नहीं पाई जाती हर जगह दे विच जिवें समुंदर आ समुंदर विशाल आ है ना वो सूँ लगता वेल मच्छी बहुत वड्डी है पर वो तो भी प्यो पे ने जिंदगी दे विच ते प्यो तो गल मैं जो शुरू करदा तो मैं अज तुहानू एक ऐसे प्यो पुत्तां दे नाल मिलाउण जा रहा वा तो मैं अज पहुँचा शेखूपुर शेखूपुर का मैनू लगता कि इतों के लोग ज़्यादा शेखियाँ मारते होंगे तो तां ये शेखूपुर बन गया बाकी मैं प्रोपर इतिहास नहीं पता हर पिंड की एक कथा हर पिंड की एक कहानी आ तो लोग उहदा सरनावा ने क्योंकि धूणिया की जिहड़ी अग हुंदी आ उहदे विच भी एक बर्फ लुकी हुंदी आ तो ऐसी बर्फ दे विच्चों एक मैं सिल दी टोटा फड़दा वा वह हैगा साडा सुशांत हाँ हम मैं अंकल कहेंगे कि चाचा क्या करेंगे पर मैंने पहले क्लीयर कर लिया ना पिछे भाजी कह पिछे भाजी भी कह जाता कि रही है तो ये मुंडा जदों कबड्डी का एक दौर शुरू होया ना जी तो बड़े बड़े प्लेयर नज़र लग गई कबड्डी की जिमें असी कहने कुलजीता अमल सिंह एडा स्टार बंदा वह पांच बारी सीजन का बेस्ट भी है एक बार टोरंटो वर्ल्ड कप का भी बेस्ट आ और जिहड़ा पंजाब सरकार ने वर्ल्ड कप कराया सी उहदे विच भी वह बेस्ट सीगा उहदे 66 रेडा पा के उन्हें 64 नंबर ले सीगे सो वह बंदे खब्बी खां बंदे जिन्हां वर्गे लोग होना चाहते ने गुरजीत तूत हाँ जी गोरा गोले वाला भी रख सकदा मैं है ना तो बड़े बड़े ना वह बंद आके नज़र लग गई कि एक मठूर भी बेच रहा किसी समय एड्डा वड्डा जुर्माना पर उन्हां लोकां दी नज़र उतारन वास्ते कुछ लोग आउंदे ने क्योंकि जो बंदा टुटदा ना तो उदों कोई उहदा सका नहीं हुंदा चढ़दे नूं सलाम आ ते बाद च डुबदे नूं तो वैसे कोई भी नहीं पुछदा तो उदों जिहड़े बंदे पुछदे ने तो उन्हां विच सुशांत है इसे इन्हां बंदयां ने एक मुंडे तुसीं वायरल वेखी होणी आ क्लिप अपना सी की मुंडा सी नाम सी उहदा हाँ वह की सी क्लिप किवें सी उह बुलट दा तेल मुक गया पैसे नहीं होने कोल जिदा कोई कार कार वाले आए को जिदा इन्होंने पैसे मंगे जिवे चैनल होना अपने वांगू ते उन्होंने वीडियो बना ली वीडियो बना के पाती ਇਹ ਨਹੀਂ ਪਤਾ ਵੀ ਉਹ ਵਾਇਰਲ ਹੋ ਜਾਣੀ ਆ ਉਹ ਜਿਆਦਾ ਵਾਇਰਲ ਹੋ ਗਈ ਆ ਤੇ ਫਿਰ ਉੱਥੇ ਹੀ ਸਾਨੂੰ ਪਤਾ ਲੱਗਾ ਤੂੰ ਜੱਸੂ ਤੇ ਜਿਹੜਾ ਤੂੰ ਕੰਮ ਕੀਤਾ ਨਾ ਭਾਜੀ ਮਤਲਬ ਵੀ ਛੋਟੀ ਜਿਹੀ ਉਮਰ ਜਿਹੜਾ ਤੂੰ ਇਹ ਵਰਕ ਆਊਟ ਕਰ ਗਿਆ ਹਾਂਜੀ ਆਪਦੇ ਪਿਤਾ ਜੀ ਨਾਲ ਰਲ ਕੇ ਤੇ ਵੱਡਾ ਹਾਂਜੀ ਹੈ ਨਾ ਤੇ ਉਹਦਾ ਮੁੱਲ ਤੈਨੂੰ ਪੈਣਾ ਹੀ ਪੈਣਾ ਵਾ ਹੈ ਨਾ ਤੂੰ ਕਬੱਡੀ ਦਾ ਇੱਕ ਪਲੇਅਰ ਸੰਭਾਲਿਆ ਉਹਦਾ ਸੁੱਖਾ ਬਣਾ ਲੈ ਨੂੰ ਵੀ ਮਿਲ ਕੇ ਆਇਆ ਨਾ ਹਾਂਜੀ ਉਹਨਾਂ ਨੇ ਸੁੱਖਾ ਬਣਾ ਦੀ ਤੇਰਾ ਫੈਨ ਆ ਹੈ ਹਾਂਜੀ ਹੈ ਮੇਰਾ ਦੁਨੀਆ ਉਹਦੀ ਫੈਨ ਦੇ ਉਹ ਤੇਰਾ ਫੈਨ ਫਿਰ ਸੁੱਖੇ ਨਾਲ ਫਿਰ ਕਿਵੇਂ ਕਿਹੜੀਆਂ ਗੱਲਾਂ ਆਈਆਂ ਮੈਂ ਉੱਥੇ ਸ਼ਰਮਾਉਂਦਾ ਹੀ ਬੜਾ ਸੀ ਮੈਂ ਪਹਿਲੀ ਵਾਰ ਜਿੱਦਾਂ ਮਿਲਿਆ ਸੀ ਨਾ ਜਿੱਦਾਂ ਹੁਣ ਪਾਪਾ ਦਾ ਮਿਲਦੇ ਰਹਿੰਦੇ ਸੀਗੇ ਜਿੱਦਾਂ ਸਟਾਰ ਅਤੇ ਮੈਂ ਤਾਂ ਪਹਿਲੀ ਵਾਰ ਮਿਲਿਆ ਸੀ ਇੱਦਾਂ ਪਲੇਅਰ ਨੂੰ ਅਤੇ ਫਿਰ ਜਿੱਦਾਂ ਮੈਨੂੰ ਥੋੜ੍ਹਾ ਬੋਲਿਆ ਹੀ ਨਹੀਂ ਮੈਂ ਮੈਨੂੰ ਗੱਲ ਹੀ ਨਾ ਆਵੇ ਉੱਧਰ ਹੁਣ ਜੇ ਤੈਨੂੰ ਮਿਲਾ ਦਈਏ ਫਿਰ ਉਹਦੇ ਨਾਲ ਗੱਲਾਂ ਕਰ ਫਿਰ ਤਾਂ ਬੋਲੂੰਗਾ ਕਰ ਦਿੰਦੇ ਚਿੱਬ ਚਿੱਬ ਕੇ ਕਿੜੇਲਾਂ ਜਿਹੜੀ ਮਰਜ਼ੀ ਗੱਲਾਂ ਹੀ ਆਉਣਗੀਆਂ ਫਿਰ ਤਾਂ ਅਤੇ अच्छा जे तू तेरा किवें मन बनया इदां दा मतलब ये भी मैं वीडियो बनाया करा यूट्यूब ते तेरा ये पापा ने मेनू शौक पाया पहले जो लॉकडाउन होया सीगा जिद्दां उदां नहीं कोई इरादा सीगा भी जो जसू भाई ना होया सीगा ते उदों ही जिद्दां जसू भाई करके चैनल बनाया हां जसू नूं हां जी सपोर्ट मिल जावे उनूं अच्छा इदां जिहड़ा क्योंकि मीडिया जिहड़ा हैगा ना जिहड़ा साडा जी उह मीडिया ना जिम्मेवार नहीं है हां जी ਉਹ ਅਸਲ 'ਚ ਅਸੀਂ ਉਸ ਚੱਕਰਾਂ 'ਚ ਹੀ ਪਏ ਹੋਏ ਹਾਂ ਵਿਊਆਂ ਦੇ ਚੱਕਰਾਂ ਦੇ ਵਿੱਚ ਪਰ ਕੁਛ ਕੁ ਬੰਦੇ ਅੱਛੇ ਵੀ ਨੇ ਤੁਹਾਡੇ ਵਰਗੇ ਜਿਹੜੇ ਉਹਨਾਂ ਚੀਜ਼ਾਂ ਨੂੰ ਸੰਭਾਲਦੇ ਆ ਅਤੇ ਇਸੇ ਕਰਕੇ ਮੀਡੀਆ ਜਿਵੇਂ ਰਵੀਸ਼ ਕੁਮਾਰ ਦੇ ਕਰਕੇ ਮੀਡੀਆ ਸਾਡਾ ਅੱਜ ਜਿਉਂਦਾ ਨਹੀਂ ਤਾਂ ਕਹਾਣੀ ਖਤਮ ਸੀ ਜੇ ਰਵੀਸ਼ ਕੁਮਾਰ ਨਾ ਹੁੰਦਾ ਤਾਂ ਮੈਨੂੰ ਲੱਗਦਾ ਦੇਸ਼ ਦਾ ਕਦਮ ਦੇ ਵੇਚ ਕੇ ਖਾ ਗਏ ਹੁੰਦੇ ਜਾਂ ਜਿਹੜਾ ਵੇਚਣ ਦਾ ਪ੍ਰੋਸੈਸ ਆ ਉਹ ਬਹੁਤ ਫਾਸਟ ਹੋ ਜਾਣਾ ਸੀ ਹੈ ਨਾ ਅਤੇ ਅੱਛਾ ਫਿਰ ਜੱਸੂ ਨਾਲੋਂ ਪਹਿਲਾਂ ਵੀ ਕਦੇ ਖੇਡਦਾ ਵੇਖਿਆ ਤੂੰ ਨਹੀਂ ਪਹਿਲਾਂ ਤਾਂ ਨਹੀਂ ਵੇਖੇਗਾ ਜੀ ਜਾਣਦੇ ਵੀ ਨਹੀਂ ਪਹਿਲਾਂ ਪਾਪਾ ਦੇ ਫਰੈਂਡ ਹੁੰਦੇ ਸੀਗੇ ਪਾਪਾ ਨੇ ਦੇਖੇ ਹੋਏ ਸੀ ਪਹਿਲਾਂ ਮੈਚ ਉਹ ਜਿੱਦਾਂ ਪਹਿਲਾਂ ਖੇਡਦੇ ਹੁੰਦੇ ਸੀ ਨਾ 2011 ਅਤੇ 16 ਤੱਕ ਖੇਡੇ ਅਤੇ ਉਸ ਤੋਂ ਬਾਅਦ ਜ਼ਿਆਦਾ ਇੱਥੇ ਗੋਡੇ ਸੱਟ ਲੱਗ ਗਈ ਸੀਗੀ ਇਹਨਾਂ ਦੇ ਅਤੇ ਬਾਅਦ 'ਚੋਂ ਨਹੀਂ ਖੇਡੇ
ਉਹਨਾਂ ਦਾ ਨਾ ਕੋਈ ਕੋਸ ਸੀਗਾ ਮੈਨੂੰ ਲੱਗਦਾ ਜਦੋਂ ਤੱਕ ਮੈਨੂੰ ਪ੍ਰੋਸੈਸ ਉਹ ਟੀਕੇ ਲਾਈ ਗਏ ਗੋਡੇ ਦੇ ਵਿੱਚ ਹਾਂਜੀ ਜਦੋਂ ਬੰਦਾ ਤਾਂ ਉਹਦਾ ਆਪਰੇਸ਼ਨ ਸੀਗਾ ਹਾਂਜੀ ਹਾਂ ਉਹ ਟੀਕਾ ਭਰਨ ਦਾ ਕਰਕੇ ਨਾ ਗੋਡਾ ਉਹਦਾ ਬਹੁਤ ਡੈਮੇਜ ਹੋ ਚੁੱਕਿਆ ਵੇਸਟ ਜਿਹਾ ਚਲੋ ਤੁਹਾਡੀਆਂ ਦਵਾਵਾਂ ਨਾਲ ਤੁਹਾਡੇ ਉਹ ਭਿੰਦੇ ਬਾਈ ਹਰੀ ਸੁਰਖਪੁਰ ਵਾਲੇ ਜਿਹੜੇ ਮੁੰਡਿਆਂ ਨੇ ਵਿਚਾਰਿਆਂ ਨੇ ਉਹ ਕੀਤਾ ਉਹ ਤੁਹਾਡੇ ਥਰੂ ਉਹਨਾਂ ਤੱਕ ਪਹੁੰਚੇ ਜੀ ਜਿੱਦਾਂ ਉਹ ਇੰਟਰਵਿਊ ਵਾਲੇ ਆਏ ਸੀ ਪਾਪਾ ਦੇ ਆਫਿਸ ਵਾਲੇ ਤੇ ਉਹਨਾਂ ਨੇ ਤਾਂ ਇੰਟਰਵਿਊ ਲੈ ਕੇ ਚਲੇ ਜਾਣਾ ਸੀਗਾ ਤੇ ਅਸੀਂ ਵੀ ਫਿਰ ਇੱਕ ਬਣਾਈ ਵੀਡੀਓ ਜਿੱਦਾਂ ਚੈਨਲ ਤਾਂ ਹੈਗਾ ਸੀਗਾ ਖੋਲਿਆ ਉਹ ਤੇ ਵੀਡੀਓ ਨਹੀਂ ਕੋਈ ਪਾਈ ਸੀ ਤੇ ਉਹ ਜੋ ਵੀਡੀਓ ਪਾਈ ਤੇ ਉਹ ਜਿੱਦਾਂ ਬਾਕੀ ਜਿਹੜੇ ਉਹਨਾਂ ਦੇ ਹੈਗੇ ਸੀ ਫਰੈਂਡ ਦੋਸਤ ਸੀਗੇ ਤੇ ਉਹਨਾਂ ਨੂੰ ਪਤਾ ਲੱਗਿਆ ਬਾਅਦ 'ਚ ਵੀਡੀਓ ਦੇਖ ਕੇ ਉਹ ਮਤਲਬ ਚੈਨਲਾਂ ਦਾ ਇਹੀ ਹੁੰਦਾ ਨਾ ਮਤਲਬ ਸਾਡੇ ਮੀਡੀਆ ਦਾ ਵੀ ਅਸੀਂ ਇੱਕ ਬੰਦਾ ਦੇਖਿਆ ਸੀ ਇੱਕ ਵੀਡੀਓ ਬਣਾਉਣਾ ਜਿਵੇਂ ਹੁਣ ਸਾਡਾ ਵੀ ਇਹੀ ਤਰੀਕਾ ਵੀ ਅਸੀਂ ਰੋਜ਼ ਇੱਕ ਪਲੇਅਰ ਦਾ ਇੱਕ ਬਲੌਗ ਬਣਾਉਣਾ ਪਰ ਜਿਹੜੇ ਨਾਲ ਖੜ ਜਾਂਦੇ ਨੇ ਹੈ ਨਾ ਉਹ ਚੈਨਲ ਦੇ ਨਾਲ ਨਾਲ ਇੱਕ ਜ਼ਿੰਮੇਵਾਰ ਜਿਹੜੇ ਬੰਦੇ ਉਹ ਖੜਦੇ ਵੀ ਆ ਨਾਲ ਨਾ ਦੂਜੇ ਤਾਂ ਖੜਦੇ ਨਾਲ ਬਣਾ ਕੇ ਵੀਡੀਓ ਨਿਕਲ ਕੇ ਤਾਂ ਵਿਊ ਲੈ ਕੇ ਪਾਸੇ ਹੋ ਗਿਆ ਹੈ ਨਾ ਪਰ ਉਹ ਕੋਈ ਚੈਨਲ ਸੀਗੇ ਮਿਹਨਤ ਮੇਰੀ ਵੀ ਨਾਲ ਇਹੀ ਤਰਕਰਾਰ ਸੀ ਵੀ ਤੁਸੀਂ ਉਹ ਬੰਦੇ ਨੂੰ ਚੱਕਿਆ ਹੋਇਆ ਅਤੇ ਉਹਨੂੰ ਹੁਣ ਸੰਭਾਲ ਗਏ ਆਪਾਂ ਪਰ ਉਹ ਕਹਿੰਦੇ ਸੀ ਵੀ ਸਾਡੀ ਜ਼ਿੰਮੇਵਾਰੀ ਥੋੜ੍ਹਾ ਭਾਅ ਜੀ ਅਸੀਂ ਤਾਂ ਇੱਕ ਇੰਟਰਵਿਊ ਕੀਤੀ ਉਹਦੀ ਇੰਟਰਵਿਊ ਚੱਲ ਗਈ ਦੱਸੀ ਅਸੀਂ ਹੁਣ ਕੀ ਕਰ ਸਕਦੇ ਹਾਂ ਹੁਣ ਕੱਲ੍ਹ ਮੈਨੂੰ ਇੱਕ ਨੇ ਉਹ 'ਤੇ ਕਮੈਂਟ ਪਾਏ ਉਹਦੇ ਵਿੱਚ ਮਤਲਬ ਵੀ ਉਹ ਕਹਿੰਦੇ ਵੀ ਜਿਹੜਾ ਹੈਗਾ ਨਾ ਤੇਰਾ ਉਹ ਵੀ ਤੂੰ ਪੈਸੇ ਵਾਸਤੇ ਇਹ ਕਰੀ ਜਾਂਦਾ ਸਾਰਾ ਕੁਝ ਅਤੇ ਮੈਂ ਕਿਹਾ ਮੈਨੂੰ ਇਹ ਦੱਸੋ ਵੀ ਕਬੱਡੀ ਦਾ ਕਿਹੜਾ ਦੁਨੀਆਂ ਦੇ ਵਿੱਚ ਧੰਦਾ ਜਿਹੜਾ ਬਿਨਾਂ ਪੈਸੇ ਤੋਂ ਹੁੰਦਾ ਬਿਨਾਂ ਫਕੀਰੀ ਤੋਂ ਬਿਨਾਂ ਫਕੀਰੀ ਤੋਂ ਹਾਲਾਂ ਜੇ ਅਸੀਂ ਵੀ ਇੱਥੇ ਖੜ੍ਹੇ ਹਾਂ ਸਾਨੂੰ ਵੀ ਉਹ ਪਿੱਛੇ ਉਹੀ ਚੀਜ਼ ਪਈ ਆ ਫੇਮ ਦੀ ਜਾਂ ਸਾਡੇ ਅੰਦਰ ਇੱਕ ਭੁੱਖ ਆ ਹਰ ਬੰਦੇ ਅੰਦਰ ਭੁੱਖ ਹੁੰਦੀ ਹੈ ਪਰ ਅੱਛੇ ਇਨਸਾਨ ਉਹ ਨੇ ਜਿਹੜੇ ਇਸ ਫੇਮ ਨੂੰ ਅਤੇ ਪੈਸੇ ਨੂੰ ਪ੍ਰਾਪਤ ਕਰਨ ਵਾਸਤੇ ਆ ਤਾਂ ਜ਼ਮੀਰ ਨਹੀਂ ਵੇਚਦੇ ਜਿਹੜੇ ਬੰਦੇ ਕੋਲ ਜ਼ਮੀਰ ਆ ਕੋਈ ਰੋਟੀ ਤਾਂ ਖਾਣੀ ਹੈ ਨਾ ਭਾਅ ਜੀ ਜਾਂ ਤਾਂ ਫਿਰ ਸਰਕਾਰ ਸਾਰਾ ਕੁਛ ਫ੍ਰੀ ਕਰ ਦੇ ਹੈ ਨਾ ਫਿਰ ਕੋਈ ਇੱਦਾਂ ਹਾਂ ਫਿਰ ਆ ਕੇ ਬੰਦਾ ਲਾਲਚੀ ਹੈ ਨਾ ਅਤੇ ਵਧੀਆ ਸੁਸ਼ਾਂਤ ਮੈਨੂੰ ਵਧੀਆ ਲੱਗਿਆ ਤੈਨੂੰ ਮਿਲ ਕੇ ਅਤੇ ਧੰਨਵਾਦ ਤੇਰਾ ਯਾਰ ਵੀ ਤੂੰ ਮੈਨੂੰ ਟਾਈਮ ਦਿੱਤਾ ਅੱਜ ਇੰਨਾ ਹੈ ਨਹੀਂ ਨਹੀਂ ਅਤੇ ਤੁਹਾਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਾ ਮੈਨੂੰ ਲੱਗਦਾ ਨਹੀਂ ਤੈਨੂੰ ਨਹੀਂ ਲੱਗਾ ਨਹੀਂ ਲੱਗਿਆ ਇਹਨੂੰ ਵਧੀਆ ਨਹੀਂ ਨਹੀਂ ਛੇਤੀ ਕਿਤੇ ਖੁੱਲ੍ਹਦਾ ਨਹੀਂ ਕਿਸੇ ਨਾਲ ਹਾਂ ਅਰੇ ਤੂੰ ਕਬੱਡੀ ਫਿਰ ਕਿਵੇਂ ਮਤਲਬ ਤੂੰ ਕਿਉਂ ਆਪ ਕਬੱਡੀ ਖੇਡਣੀ ਸ਼ੁਰੂ ਕਰਨੀ ਸੀ ਹੱਲੇ ਤਾਂ ਨਹੀਂ ਖੇਲੀ ਕਿਉਂਕਿ ਪੜ੍ਹਾਈ ਆ ਹੱਲੇ ਤਾਂ ਡੋਲੇ ਤਾਂ ਵਾਵਾ ਤੇ ਰਿਹਾ ਹੁਣ ਦੇ ਡੋਲੇ ਤੇ ਕੀਤਾ ਜਾਵੇ ਫੋਕਸ ਹੈ ਬਾਕੀ ਅੱਗੇ ਦੇਖੋ ਹੁਣ ਹੁਣ ਜੇ ਤੂੰ ਕਬੱਡੀ 'ਚ ਵੀ ਆਉਣਾ ਹੋਇਆ ਨਾ ਭਲਵਾਨੀ 'ਚ ਕਬੱਡੀ 'ਚ ਆਈ ਹਾਂਜੀ ਹੈ ਨਾ ਜਿਹੜੇ ਵੀ ਕਬੱਡੀ ਭਲਵਾਨੀ 'ਚ ਕਬੱਡੀ 'ਚ ਆਏ ਆ ਨਾ ਉਹ ਬੰਦੇ ਜ਼ਿਆਦਾ ਟਾਈਮ ਲੰਬਾ ਸਮਾਂ ਖੇਡੇ ਆ ਜੀ ਹਾਂ ਤੇ ਫਿਰ ਉਸਤਾਦ ਕਿਹਨੂੰ ਮੰਨਣਾ ਫਿਰ ਕਬੱਡੀ ਦੇ ਵਿੱਚ ਮੈਂ ਸੁੱਖਾ ਬੰਡਾਲ ਭਾਈ ਤੇ ਸੁੱਖਾ ਇੱਥੇ ਹੈਗਾ ਉਹਨੂੰ ਭੇਜਿਆ ਕਰ ਕੇ ਸਾਈਕਲ ਦਵਾਇਆ ਨੂੰ ਵਧੀਆ ਹਾਂ ਭਾਜੀ ਤਾਂ ਕਹਿੰਦੇ ਆ ਸੁੱਖਾ ਭਾਈ ਤਾਂ ਕਹਿੰਦੇ ਆ ਜਾ ਕੇ ਸੁੱਖੇ ਭਾਈ ਆਪਦੇ ਵਰਗਾ ਬੰਦਾ ਬਣਾਉਣਾ ਇਹਨੂੰ ਐ ਜਿਵੇਂ ਤਤੋ ਲੋਕੀ ਕੰਬਦੇ ਹੁੰਦੇ ਸੀ ਇਨਸਾਨ ਵੀ ਆਪਦੇ ਵਰਗਾ ਬਣਾਉਣਾ ਅੱਛਾ ਮੈਨੂੰ ਬੜੀ ਵਧੀਆ ਲੱਗੀ ਉਹ ਨਾ ਮੈਨੂੰ ਨਾਮ ਆਵਾਜ਼ ਮਾਰਦਾ ਸੀ ਮੈਨੂੰ ਸਹਿਜ ਕਹਿ ਕੇ ਉਹਨੇ ਕਦੇ ਸਹਿਜ ਹੀ ਨਹੀਂ ਕਿਹਾ ਮੈਨੂੰ ਹੈ ਨਾ ਅਤੇ ਉਦੋਂ ਮੈਂ ਉਹਦੇ ਘਰ ਗਿਆ ਅਤੇ ਉਹਨੇ ਨਾ ਉਹ ਕਹਿੰਦਾ ਸੀ ਮੈਨੂੰ ਤੇਰਾ ਨਾਂ ਬਹੁਤ ਸੋਹਣਾ ਲੱਗਦਾ ਸਹਿਜ ਤੇ ਮੈਂ ਕਿਹਾ ਜੀ ਬੜੀ ਮਿਹਨਤ ਉਹ ਤੋਂ ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਉਹਨੇ ਆਪਦੀ ਸੁੱਖੇ ਬਣਾ ਦੀ ਬੇਟੀ ਦਾ ਨਾਮ ਹੀ ਸਹਿਜ ਸਹਿਜ ਆ ਔਰ ਮੈਨੂੰ ਬੜੀ ਅਚੰਬਾ ਲੱਗਿਆ ਵੀ ਵਾਕਈ ਉਹ ਕਹੀ ਰਹੇ ਨਾ ਵੀ ਉਹ ਕਹੀ ਆਪਾਂ ਕਹਿੰਦਾ ਮੈਨੂੰ ਤੇਰਾ ਨਾਮ ਬੜਾ ਵਧੀਆ ਲੱਗਿਆ ਹਨਾ ਉਹ ਅੱਛਾ ਲੱਗਿਆ ਮੈਨੂੰ ਨਾ ਉਹ ਨਾ ਸੁੱਖੇ ਭੰਡਾਲ ਦੇ ਬੱਚੇ ਆ ਜਿਹੜੇ ਸੁੱਖੇ ਭੰਡਾਲ ਭਾਈ ਦੇ ਉਹ ਸ਼ਸ਼ਾਂਤ ਦੀਆਂ ਵੀਡੀਓ ਦੇਖਦੇ ਆ ਉਹ ਜੋ ਅਸੀਂ ਮਿਲਣਗੇ ਮਿਲਣਗੇ ਤੇ ਉਹ ਉਹਨਾਂ ਦਾ ਬੇਟਾ ਕਹਿੰਦਾ ਵੀ ਇਹ ਉਹੀ ਹੈ ਨਾ ਜਿਹੜੇ YouTube ਤੋਂ ਵੀਡੀਓ ਬਣਾਉਂਦੇ ਫਿਰ ਉਹਨਾਂ ਨੇ ਮਿਲਾਇਆ ਕਈ ਪਲੇਅਰਾਂ ਦਾ ਇੱਕ ਲਾਂਭਾ ਹੁੰਦਾ ਕਿ ਅਸੀਂ ਜਦੋਂ ਬੜੇ ਤਕੜੇ ਸੀਗੇ ਸਾਨੂੰ ਪੁੱਛਦੇ ਸੀਗੇ ਲੋਕ ਤੇ ਬਾਅਦ ਚ ਸਾਨੂੰ ਕਿਸੇ ਨੇ ਪੁੱਛਿਆ ਨੀ ਸਾਡੀ ਕਦਰ ਨਹੀਂ ਕਰਦੇ ਪਰ ਮੈਂ ਮੰਨਦਾ ਜਦੋਂ ਇਹ ਆਪ ਤਗੜੇ ਹੁੰਦੇ ਤੇ ਉਦੋਂ ਇਹ ਵੀ ਨਹੀਂ ਨਾ ਪੁੱਛਦੇ ਜਿਹੜੇ ਬੰਦੇ ਤਗੜੇ ਹੋ ਕੇ ਪੁੱਛਦੇ ਸੁੱਖਾ ਭੰਡਾਲ ਜਦੋਂ ਤਗੜਾ ਸੀ ਤੇ ਉਦੋਂ ਹਰ ਬੰਦੇ ਨਾਲ ਫੋਟੋ ਕਰਾਉਂਦਾ ਸੀ ਹਰ ਬੰਦੇ ਨੂੰ ਮਿਲਦਾ ਸੀ ਔਰ ਮੈਂ ਕਈ ਵਾਰੀ ਵੇਖਿਆ ਜਦੋਂ ਸੁੱਖਾ ਭੰਡਾਲ ਬੈਸਟ ਨਿਕਲਣ ਪੈਸੇ ਮਿਲਦੇ ਸੀ ਜਿਹੜੇ ਪਾਣੀ ਪੂਣੀ ਬਾਬੇ ਪਿਆਉਂਦੇ ਹੁੰਦੇ ਸੀ ਜਾਂ ਜਿਹੜੇ ਚਿਰ ਉੱਥੇ ਗੇੜੇ ਲਾਉਂਦੇ ਹੁੰਦੇ ਸੀ ਗਰਾਊਂਡ ਦੇ ਵਿੱਚ ਜਿਹੜੇ ਮੋਟਰਸਾਈਕਲ ਖੇਡ ਦੰਦਾਂ ਨਾਲ ਉਹਨਾਂ ਨੂੰ ਆਵਾਜ਼ ਮਾਰ ਕੇ ਮੇਰੇ ਸਾਹਮਣੇ ਪੈਸੇ ਦਿੰਦਾ ਰਿਹਾ ਹੈ ਜਿਹੜੇ ਅੱਜ ਉਹ ਤਾਂ ਹੀ ਉਹਦੀ ਇੱਜ਼ਤ ਹੋ ਰਹੀ ਹੈ ਸਾਡੇ ਕੋਲ ਹੈ ਨਾ ਅਸੀਂ ਉਹਦੀ ਗੱਲ ਕਿਹੜੀ ਕਰੀਏ ਪਲੇਅਰ ਤਾਂ ਬੜੇ ਤਗੜੇ ਖੇਡ ਗਏ ਉਹਦੀ ਕਹਾਣੀ ਕਿਹੜੀ ਛੇੜ ਗਏ ਸੀ ਕਿਸੇ ਬੰਦੇ ਦੀ ਕਹਾਣੀ ਆਹੀ ਕਹਾਣੀ ਆ ਹੈ ਨਾ ਬੇਸਿਕਲੀ ਉਹਦੀ ਇੱਕ ਨਾ ਬੜੀ ਖੂਬੀ ਆ ਸੁੱਖੇ 'ਚ ਖਾਸ ਕਰਕੇ ਜਾਂ ਮੱਖਣ ਧਾਲੀਵਾਲ ਹਰਿਆਂ 'ਚ ਇਹ ਬੰਦੇ ਫੈਮਿਲੀ ਰਿਲੇਸ਼ਨ ਰੱਖ ਕੇ ਰਾਜੀ ਹਾਂਜੀ ਮਤਲਬ ਜੇ ਉਹਨਾਂ ਨੇ ਜਿਹਨੂੰ ਘਰੇ ਵਾੜ ਲਿਆ ਉਹਦੇ ਵਾਸਤੇ ਦਰਵਾਜ਼ੇ ਹਮੇਸ਼ਾ ਹੀ ਖੁੱਲ੍ਹੇ ਆ ਨਹੀਂ ਤਾਂ ਘਰੇ ਨਹੀਂ ਵਾੜਦੇ ਜਦੋਂ ਮਰਜ਼ੀ ਭਾਅ ਜੀ ਫੋਨ ਕਰ ਲਵਾਂ
ਮੈਨੂੰ ਉਹਨਾਂ ਨੇ ਇੱਥੋਂ ਤੱਕ ਕਹਿਤਾ, ਕਹਿੰਦੇ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਤੂੰ ਐਨੀ ਟਾਈਮ ਜਦੋਂ ਮਰਜ਼ੀ ਮੈਨੂੰ ਫੋਨ ਕਰ। ਹੁਣ ਉਦੋਂ ਜਦੋਂ ਮੈਂ ਉਹਦੇ ਕੋਲ ਗਿਆ ਤੇ ਮੈਨੂੰ ਘਰੋਂ ਆਉਣ ਨਹੀਂ ਸੀ ਦਿੰਦਾ, ਮੈਨੂੰ ਹੁਣ ਕਿੱਦਾਂ ਰਾਤ ਨੂੰ ਜਾਏਗਾ। ਮੈਂ ਫਿਰ ਮੈਂ ਚੱਲਿਆ ਹਨਾ, ਕਹਿੰਦਾ ਸੱਜੀ ਮੇਰੇ ਆਪਣਾ ਮੈਂ ਜਾਣਾ ਵਿਆਹ ਤੇ ਤਾਂ ਚਵਾਰਾ ਹੈਗਾ ਪੈ ਜਾ ਹੈ, ਜਾਂ ਤੂੰ ਐਂ ਕਰ ਮੇਰੀ ਲੋਅਰ ਪੈਂਟ ਸ਼ਰਟ ਪਾ ਲਾ ਜਵਾਕ ਦੀ, ਕਿਉਂਕਿ ਜਵਾਕ ਵੀ ਤਾਂ ਭਲਵਾਨੀ ਹੈ ਇੱਕ ਤਰ੍ਹਾਂ ਦਾ, ਹਾਂਜੀ ਆਪਣੇ ਵਰਗਾ ਤਾਂ ਉਹੀ ਹੈਗਾ ਹੀ ਹੈ ਨਾ। ਤੇ ਉਹ ਕਹਿੰਦਾ ਵੀ ਇਹਦੇ ਪਾ ਕੇ ਕੱਪੜੇ ਆਪਾਂ ਵਿਆਹ ਤੇ ਚੱਲਦੇ ਹਾਂ। ਹੁਣ ਇੱਕ ਰਿਸਪੈਕਟ ਯਾਰ, ਉਹਦੇ ਘਰੇ ਜਾ ਕੇ ਮੈਂ ਸਿੱਧਾ ਦਰਵਾਜ਼ਾ ਖੜਕਾਇਆ ਹਨਾ, ਬੰਦੇ ਨੇ ਮੱਥੇ ਨਹੀਂ ਵੱਟ ਪਾਇਆ। ਅਗਲਾ ਕਹਿੰਦਾ ਹਨਾ ਉਹ ਆਉਣੇ ਅੱਜ ਵੀ ਉਵੇਂ ਹੀ ਨਿਮ ਕੇ ਮਿਲਣਾ ਹਨਾ ਜੀ ਜੀ। ਹਾਂ ਤੇ ਹੋਰ ਫਿਰ ਮਤਲਬ ਤੂੰ ਜਾਫੀ ਪਾਉਣਾ ਪਸੰਦ ਕਰੇਗਾ ਕਿ ਰੇਟਰ? ਅੱਛਾ ਮਤਲਬ ਤੂੰ ਬੈਸਟ ਰੇਡਰ ਵੀ ਨਿਕਲਿਆ ਕਰਨਾ, ਬੈਸਟ ਜਾਫੀ ਵੀ ਨਿਕਲਿਆ ਕਰਨਾ, ਮਤਲਬ ਦੁਨੀਆਂ ਦੇ ਵਿੱਚ ਕਈ ਬੰਦੇ ਨਿਕਲੇ ਇੱਦਾਂ ਦੇ, ਹਾਂਜੀ ਬੈਸਟ ਰੇਡਰ ਵੀ ਨਿਕਲੇ, ਬੈਸਟ ਜਾਫੀ ਵੀ ਨਿਕਲੇ, ਕੋਈ ਇੱਕੋ ਮੈਚ ਕੋਈ ਹੈ ਇੱਦਾਂ ਦਾ? ਮੇਰੇ ਮਾਇੰਡ 'ਚ ਤਾਂ ਨਹੀਂ ਹੈਗਾ, ਤੁਸੀਂ ਉਹ ਦੱਸ ਦਿਓ ਜੇ ਕੋਈ ਹੈਗਾ ਤਾਂ। ਉਹ ਸੀਗਾ ਮੁੰਡਾ ਉੱਥੋਂ ਦਾ ਚੀਮਿਆਂ ਦਾ ਮੁੰਡਾ, ਉਹ ਨਿਕਲਦਾ ਰਿਹਾ 75 ਦੇ ਵਿੱਚ ਬੈਸਟ ਰੇਡਰ ਅਤੇ ਬੈਸਟ ਜਾਫੀ ਵੀ। ਅਤੇ ਵਰਲਡ ਦੇ ਵਿੱਚ ਜੇ ਆਲਰਾਊਂਡਰ ਗਿਣਿਆ ਜਾਵੇ ਸਭ ਤੋਂ ਵੱਡਾ ਉਹ ਸੀਗਾ ਕਾਲਾ ਮੀਆਂ ਵਿੰਡ। ਕਾਲਾ ਮੀਆਂ ਵਿੰਡ ਹਾਂਜੀ, ਉਹਨੇ ਜੱਫੇ ਵੀ ਲਾਏ ਆ ਅਤੇ ਵਧੀਆ, ਇੱਕ ਡੱਫਰ ਵੀ ਸੀਗਾ ਆਲਰਾਊਂਡਰ, ਇੱਕ ਮਠੂਰ ਵੀ ਆਲਰਾਊਂਡਰ ਆ, ਕਿਉਂਕਿ ਇੱਕ ਮਠੂਰ ਮੈਂ ਵੇਖਿਆ ਸੀ ਉਦੋਂ ਮਤਲਬ ਨਾ ਵੀ ਲਾਸਟ ਰੇਡ ਦੇ ਉੱਤੇ ਉਹਨੇ ਮਤਲਬ ਕੀ ਕਹਿੰਦੇ ਆ ਜੱਫਾ ਲਾ ਕੇ ਦੁੱਲੇ ਨੂੰ ਫੜ ਕੇ, ਮੀਰੀ ਪੀਰ ਨਾਲ ਮੈਚ ਸੀ, ਦੁੱਲਾ ਸੁਰਖਾਪੁਰ ਨੂੰ ਜੱਫਾ ਲਾ ਕੇ ਦੂਜੇ ਪਾਸੇ ਸੁੱਖੇ ਭੰਡਾਲ ਨੂੰ ਟੱਚ ਲਾ ਕੇ ਰੇਡ ਮੁੜਨਾ, ਨਿੱਕੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਹਾਂ ਅਤੇ ਇਹ ਸੀਗੀ ਰਾਣਾ ਸਾਹਿਬ ਹੋਇਆ ਸੀ, ਇੱਕ ਦੋ ਥਾਈਂ ਉਹਨੇ ਇਹ ਵੀ ਕੀਤਾ, ਹੋਰ ਵੀ ਕੀਤਾ, ਇੱਕ ਵਾਰੀ ਉਹਨੇ ਮੈਨੂੰ ਲੱਗਦਾ ਹਟੂਰ ਪਿੰਡ ਵੀ ਇਹੀ ਕੀਤਾ। ਹਾਂ ਇੱਦਾਂ ਦਾ ਚੱਕਰ ਵੱਕਰ। ਹੋਰ ਸੁਣਾ ਤੂੰ ਗੱਲਾਂ ਬਾਤਾਂ, ਤੇਰੀ ਮਿੰਟ ਤੂੰ ਲੈਣਾ, ਮੈਂ ਵੀ ਥੋੜ੍ਹਾ ਤੂੰ ਲੈਣੀ ਹੈ। ਹੈਂ ਗੱਲਾਂ ਬਸ ਇਹਦੀ, ਗੱਲਾਂ 'ਚੋਂ ਗੱਲਾਂ ਹੀ ਨਿਕਲੀ। ਹੁਣ ਕਿਹੜੀਆਂ ਕਿਹੜੀਆਂ ਕਿੰਨੀਆਂ ਕਿੰਨੀਆਂ ਪੜ੍ਹ ਗਿਆ ਹੁਣ? ਮੈਂ 8। ਅੱਛਾ ਉਹ ਪੇਪਰ ਚੱਲਦੇ ਪਏ 8 ਦੇ, 8th ਦੇ ਪੇਪਰ ਚੱਲਦੇ ਪਏ, ਹਾਂ 3 ਪੇਪਰ ਰਹਿ ਗਏ। ਤੇ ਫਿਰ ਹੁਣ ਕਿਹਦਾ ਬਲੌਗ ਆ ਰਿਹਾ ਤੇਰੇ ਨਵੇਂ ਚੈਨਲ ਤੇ ਵੱਡੇ ਬੰਦੇ ਦਾ? ਤੁਹਾਡਾ ਹੀ ਆ ਰਿਹਾ ਹੈ। ਉਹ ਮੈਂ ਤਾਂ ਵੀ ਵੱਡਾ, ਮੈਨੂੰ ਨਾ ਪਾਪੜੇ ਨੂੰ ਬਾਕੀ ਪੱਤਰਕਾਰ ਬਣ ਗਿਆ ਤੇਰਾ ਮੁੰਡਾ, ਪੱਤਰਕਾਰੀ ਤਾਂ ਪੂਰੀ ਇੱਚ ਨਾਲ ਤੇ ਪਾਪੜੇ ਦਾ ਕਿ ਨਹੀਂ ਮੈਨੂੰ ਸ਼ਿਕਾਤੇ। ਤੇ ਵਾਲੀਬਾਲ ਵੀ ਕੱਲ ਖੇਡੀ ਜਾਂਦਾ ਸੀ ਤੂੰ ਤਾਂ ਹਨਾ? ਉਹ ਵੀ ਆਉਂਦਾ ਇਹਨੂੰ, ਕ੍ਰਿਕਟ, ਵਾਲੀਬਾਲ, ਸਾਈਕਲਿੰਗ ਤੇ ਕੋ ਦੂਸਰੀ ਹੁੰਦੀ ਜਿਹੜੀ ਸਕੇਟਿੰਗ, ਸਕੇਟਿੰਗ ਵੀ ਕਰ ਲੈਂਦਾ। ਅੱਛਾ ਆਲਰਾਊਂਡਰ ਹੀ ਹੈ ਤਾਂ। ਤੇ ਹੁਣ ਮੈਂ ਤੁਹਾਨੂੰ ਵਿਖਾਉਣ ਲੱਗਿਆ, ਹੁਣ ਮੈਂ ਕੈਮਰਾਮੈਨ ਬਣਨ ਲੱਗਿਆ ਤੇ ਤੁਹਾਨੂੰ ਮੈਂ ਇੰਟਰੋਡਿਊਸ ਕਰਾਉਣ ਲੱਗਿਆ ਬੰਦਿਆਂ ਨੂੰ। ਤੇ ਲਓ ਜੀ, ਪਾਪਾ ਘੱਟ ਹੀ ਆਉਂਦੇ ਵਲੌਗ 'ਚ, ਹਰ ਇੱਕ ਵਲੌਗ 'ਚ ਘੱਟ ਹੁੰਦੇ ਪਾਪਾ। ਇਹ ਪਿਓ ਪੁੱਤ ਯਾਰਾਂ ਵਰਗੇ, ਭਰਾਵਾਂ ਵਰਗੇ ਜਦੋਂ ਬਰਾਬਰ ਦੇ ਹੋ ਜਾਣ ਹਨਾ, ਕੋਈ ਪਛਾਣਦਾ ਹੀ ਨਹੀਂਗਾ, ਸਕੂਲ ਟੀਚਰ ਵੀ ਨਹੀਂ ਪਛਾਣਦੇ ਮੇਰੇ। ਤੇਰਾ ਡੈਡੀ ਫਿਰ ਬੁੱਢਾ ਹੋਣ ਦਾ ਇਹਨੇ ਠੇਕਾ ਨਹੀਂ ਨਾ ਲਿਆ, ਕਦੋਂ ਬੁੱਢਾ ਹੋਣਾ ਇਹਨੇ? ਨਹੀਂ ਬੁੱਢਾ ਤਾਂ ਹੈ। ਕਿੰਨੀ ਉਮਰ ਹੋ ਗਈ ਸਤਾ ਤੇਰੀ? ਮੇਰੀ ਭਾਜੀ 88 ਦਾ ਬਰਥ ਜਨਵਰੀ 33 ਕਿ 33 ਜਾਂਦੀ ਸਾਰ 33 ਜਾਂਦੀ। ਬੜੀ ਫਿੱਟ ਨਾਲ ਲੋਕਾਂ ਨੂੰ ਦੇਖੋ ਗੁਰਮੰਤਰ ਵੀ, ਮਤਲਬ ਵੀ ਤੁਸੀਂ ਇੰਨੇ ਫਿੱਟ ਕਿਵੇਂ? ਗੁਰਮੰਤਰ ਇਹਦੇ ਚ ਕਾਹਦਾ, ਕੁਦਰਤ ਦੀ ਆਏ, ਆਪਣਾ ਕੰਮ ਕਰੀਦਾ, ਕੁਦਰਤ ਹੀ ਮਿਲਦੀ ਆ। ਅੱਛਾ ਤੇ ਫਿਰ ਪਾਪੇ ਨਾਲ ਤਰ ਇੱਕ ਝਗੜਾ ਹੋਇਆ ਮਾੜਾ ਮੋਟਾ? ਬੱਚੇ ਲੁਕਾਉਣਾ ਬੰਦ ਕਰ ਦਿੰਦੇ ਆ, ਤੁਸੀਂ ਲੁਕਾਉਣਾ ਬੱਚੇ ਬੰਦ ਕਰ ਦੇਣ ਤੁਹਾਡੇ ਤੋਂ ਤੇ ਫਿਰ ਬੱਚਿਆਂ ਦਾ ਜਿਹੜਾ ਹੁੰਦਾ ਨਾ ਜੀ ਮਤਲਬ ਵਿਗੜਨ ਦੇ ਚਾਂਸ ਘੱਟ ਜਾਂਦੇ ਆ। ਅਸੀਂ ਆਪਦੇ ਜਵਾਕਾਂ ਨੂੰ ਇੱਕ ਜਦੋਂ ਪਿਓ ਬਣ ਕੇ ਕਰਦੇ ਕਿ ਤੁਹਾਨੂੰ ਰਿਸ਼ਤਿਆਂ ਦੇ ਵਿੱਚ ਵੀ ਥੋੜ੍ਹਾ ਜਿਹਾ ਬਦਲਾਵ ਲਿਆਉਣਾ ਪਊਗਾ ਹੈ ਨਾ, ਉਹ ਰਿਸ਼ਤਿਆਂ 'ਚ ਬਦਲਾਵ ਨਾ ਲਿਆਉਣ ਕਰਕੇ ਮੈਨੂੰ ਲੱਗਦਾ ਵੀ ਉਹ ਜਿਹੜੇ ਪਿਓ ਪਿਓ ਭੈਣ ਬਣ ਕੇ ਰਹਿ ਜਾਂਦਾ ਅਤੇ ਇੱਕ ਵਿੱਥ ਜੀ ਜਿਹੜੀ ਰਹਿ ਜਾਂਦੀ ਹੈ ਨਾ, ਅਤੇ ਉਹਦੇ ਵਿੱਚ ਹੀ ਕਿਤੇ ਨਾ ਕਿਤੇ ਜਾ ਕੇ ਕਰਪਸ਼ਨ ਵਿੱਚ ਉਹਦੇ ਮੈਨੂੰ ਲੱਗਦਾ ਫਸਦਾ ਵਾ, ਤੁਹਾਡੇ ਰਾਹ ਤੋਂ ਤੁਸੀਂ ਭੜਕ ਜਾਂਦੇ ਹੋ। ਅਤੇ ਮੈਂ ਚਾਹੁੰਦਾ ਵੀ ਜਿਵੇਂ ਤੁਹਾਡੀਆਂ ਦੋਸਤੀਆਂ ਨੇ ਅਤੇ ਜਿਵੇਂ ਮਤਲਬ ਵੀ ਤੁਹਾਡਾ ਪਿਆਰ ਇਸੇ ਤਰ੍ਹਾਂ ਸਾਰੇ ਮਾਪੇ ਕਰਨ, ਅਤੇ ਫਿਰ ਮੈਨੂੰ ਲੱਗਦਾ ਵੀ ਬੱਚੇ ਅਸੀਂ ਨਾ ਕਿਸੇ ਅਣਜਾਣ ਬੰਦੇ ਦੇ ਕੋਲ ਚੱਲ ਜਾਈਏ ਉਹ ਪਛਾਣਦੇ ਨਹੀਂ ਗੇ ਵੀ ਇਹ ਦੋਵੇਂ ਪਿਓ ਪੁੱਤ ਆ। ਮੈਨੂੰ ਵੀ ਨਹੀਂ ਲੱਗਿਆ ਹਨਾ, ਲੱਗਦਾ ਜਿਵੇਂ ਛੋਟਾ ਸ਼ੋਰ ਹੁੰਦਾ ਤੁਹਾਡਾ ਭਾਈ ਹਨਾ। ਬਾਕੀ ਚਲੋ ਪਰਮਾਤਮਾ ਨੇ ਹਨਾ ਜਿੱਦਾਂ
ਇੱਕ ਮਤਲਬ ਤਾਂ ਇਹਦੀ ਵਜ੍ਹਾ ਇਹ ਵੀ ਹੈ ਕਿਉਂਕਿ ਤੁਹਾਡਾ ਛੋਟੀ ਉਮਰ 'ਚ ਵਿਆਹ ਹੋਇਆ ਹੋਣਾ, ਕਿਉਂਕਿ 20 ਸਾਲ ਦੀ ਉਮਰ ਸੀ ਭਾਜੀ। ਹਾਂ ਆਹ ਆਹ ਹੋ ਰਿਹਾ 2007 ਜਵਾਕ ਜਦੋਂ 15 ਸਾਲਾਂ ਦੇ ਹੋਣੇ 50 ਸਾਲਾਂ ਦੇ ਹੋ ਜਾਣਗੇ ਤੇ ਹੋ ਸਕਦਾ ਉਦੋਂ ਤਾਂ ਪਟਾਕਾ ਹੀ ਪੈ ਜਾਵੇ ਉਹਨਾਂ ਦਾ, ਉਮਰ ਇਦਾਂ ਦੀ ਹੈ। ਤੇ ਇੱਕ ਜੱਟ ਦਾ ਮੁਹਾਵਰਾ ਇਹ ਹੈ ਕਿ ਸਵਾਦ ਉਦੋਂ ਹੀ ਆਉਂਦਾ ਜਦੋਂ ਪੁੱਤ ਮੋਢੇ ਨਾਲ ਮੋਢਾ ਜੋੜ ਕੇ ਤੁਰੇ, ਹੈ ਨਾ। ਤੇ ਹੋਰ ਬਸ ਵਧੀਆ, ਹੋਰ ਵੀ ਸੁਣਾ ਦੇ ਗੱਲਬਾਤ ਗੱਲਾਂ ਬਸ ਹਲੇ ਤਾਂ ਆਉਣੀ ਹੁੰਦੀ ਆ, ਸੱਦਣਾ ਹੋਣਾ ਤੁਹਾਨੂੰ। ਅਤੇ ਜਿਹੜਾ ਤੁਸੀਂ ਜੱਸੂ ਦੇ ਬਾਰੇ ਕੀਤਾ ਕੰਮ ਕੀਤਾ, ਮੈਂ ਉਹਦੇ ਵਾਸਤੇ ਕਬੱਡੀ ਜਗਤ ਵੱਲੋਂ ਤੁਹਾਡਾ ਧੰਨਵਾਦੀ ਹਾਂ ਜੀ, ਠੀਕ ਆ ਜੀ। ਅਤੇ ਸਾਰੇ ਭਰਾ ਭਿੰਦੇ ਬਾਈ ਹਰਿਆਂ ਦਾ ਵੀ ਧੰਨਵਾਦੀ ਜਿਹਨਾਂ ਨੇ ਉਹਨਾਂ ਦਾ ਆਪਰੇਸ਼ਨ ਕਰਾਇਆ, ਸੀਧਰ ਚੰਗੇ ਬੰਦੇ ਨੇ, ਬਹੁਤ ਨਾਈਸ ਭਾਜੀ। ਗੁੱਗੂ ਰੁੜਕੀ ਨਾਲ ਹੀ ਰਹਿੰਦਾ ਮੈਨੂੰ ਲੱਗਦਾ, ਹਾਂਜੀ ਗੁੱਗੂ ਸਾਡਾ ਪਿਓਂ ਵਰਗਾ ਯਾਰ ਸੀ ਯਾਰ, ਹੈਗਾ ਵੀ ਹੈ ਸੀ ਦਾ ਮਤਲਬ। ਇੱਕ ਹੁੰਦੇ ਆ ਪ੍ਰਮੋਟਰ, ਇੱਕ ਹੁੰਦੇ ਆ ਮਤਲਬ ਕਿ ਆਪਣੇ ਨੂੰ ਭਰਾਦਾਰੀ ਦੇ, ਇੱਕ ਦੂਜੇ ਦੀ ਹੈਲਪ ਕਰਨ ਵਾਲੇ, ਇੱਕ ਦੂਜੇ ਦਾ ਦੁੱਖ ਸਮਝਣ ਵਾਲੇ, ਹਨਾ ਉਹਨਾਂ ਦਾ ਇਹ ਹਿਸਾਬ ਆ। ਸ਼ਸ਼ਾਂਤ ਫਿਰ ਜਾਂਦਾ ਹੋਇਆ ਸਾਨੂੰ, ਮੈਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੂੰ? ਕੁਛ ਨਹੀਂ, ਬਸ ਇਹਦੀ ਵੀਡੀਓ ਪਾਈ ਰਹੋ ਤੁਸੀਂ ਵੀ, ਤੇ ਤੁਹਾਡੇ ਤੋਂ ਹੀ ਸਾਨੂੰ ਸਿੱਖਿਆ ਮਿਲੂਗੀ ਫਿਰ ਅੱਗੇ। ਮੇਰੇ ਤੋਂ ਸਿੱਖਿਆ ਲੈ ਜਾ, ਆਪਣਾ ਸਿੱਖਿਆ ਦੇ ਜੇ ਕੋਈ ਵੀਡੀਓ ਦੇਖਦਾ ਤੁਹਾਡੀਆਂ। ਤੇ ਥੈਂਕ ਯੂ ਭਰਾ, ਤੂੰ ਮੈਨੂੰ ਟਾਈਮ ਦਿੱਤਾ ਯਾਰ ਇੰਨਾ, ਹੈ।